ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡੇ ਆਪਣੇ P.B.K ਚੈਨਲ ਉੱਤੇ। ਮੈਂ ਮਨਪ੍ਰੀਤ ਸਿੰਘ। ਅੱਜ ਗੁਰਵਿੰਦਰ ਭਾਜੀ ਥੋੜੇ ਬਿਜ਼ੀ ਨੇ, ਇਸ ਕਰਕੇ ਮੈਂ ਵਰਿੰਦਰ ਭਾਜੀ ਨੂੰ ਨਾਲ ਲਿਆ ਵਾਂ। ਸਤਿ ਸ਼੍ਰੀ ਅਕਾਲ ਜੀ, ਮੈਂ ਵਰਿੰਦਰ ਸਿੰਘ ਹਾਜ਼ਰ ਹੋ ਚੁੱਕਾ ਤੁਹਾਡੇ ਲਈ ਇਸ ਸਪੈਸ਼ਲ ਸੀਰੀਜ਼ ਵਿੱਚ, ਜਿਹਦੇ 'ਚ ਆਪਾਂ ਇਟਾਲੀਅਨ ਸਿੱਖਾਂਗੇ। ਅੱਜ ਸਾਡਾ ਇੱਕ ਟੀਮ ਮੈਂਬਰ ਥੋੜਾ ਬਿਜ਼ੀ ਹੈ, ਇਸ ਕਰਕੇ ਮੈਂ ਤੁਹਾਡੀ ਕਲਾਸ ਲਵਾਂਗਾ। ਸੋ ਮਨਪ੍ਰੀਤ ਭਾਜੀ, ਕਿੱਦਾਂ ਸ਼ੁਰੂ ਕਰਨਾ, ਕੀ ਸ਼ੁਰੂ ਕਰਨਾ, ਮੈਨੂੰ ਤਾਂ ਕੱਖ ਨਹੀਂ ਪਤਾ। ਚਲੋ ਤੁਹਾਡੇ ਆਸਰੇ ਨਈਆਂ ਪਾਰ ਲਾਉਂਦੇ ਆ ਇਸ ਵਾਰ। ਚਲੋ ਸੋ ਜੀ, ਅੱਜ ਦੀ ਵੀਡੀਓ ਵਿੱਚ ਤੁਹਾਨੂੰ ਸਮਝਾਵਾਂਗੇ ਲਾ ਫੈਮਿਲੀਆ ਦੀ ਓਲਗਾ। ਇੱਥੇ ਆਪਾਂ ਰਿਲੇਸ਼ਨਸ਼ਿਪ ਬਾਰੇ ਗੱਲ ਕਰਾਂਗੇ, ਜਿੱਦਾਂ ਕਿ ਹੋ ਗਿਆ ਸੋਰੈਲਾ, ਫਰਾਤੈਲੀ, ਮਤਲਬ ਭੈਣ ਭਰਾ, ਇੱਦਾਂ ਦੀਆਂ ਚੀਜ਼ਾਂ ਬਾਰੇ। ਠੀਕ ਹੈ ਜੀ, ਸੋ ਚਲੋ ਜੀ ਸ਼ੁਰੂ ਕਰਦੇ ਆਪਣੀ ਫ੍ਰੀ ਸੀਰੀਜ਼। ਚਲੋ ਸਿੱਖੀਏ ਇਟਾਲੀਅਨ। ਚਲੋ ਜੀ ਸ਼ੁਰੂ ਕਰਦੇ ਹਾਂ। ਲਾ ਫੈਮਿਲੀਆ ਦੀ ਓਲਗਾ ਮਤਲਬ ਕਿ ਓਲਗਾ ਦੀ ਫੈਮਿਲੀ। ਸੋ ਜੀ ਇੱਥੇ ਲਿਖਿਆ ਹੋਆ ਓਲਗਾ è ucraina, è nata a Brondianka। ਮਤਲਬ ਕਿ ਓਲਗਾ ਯੂਕਰੇਨ ਦੀ ਆ ਤੇ ਉਹ ਬਰੋਂਦਿਆਂਕਾ ਚ ਪੈਦਾ ਹੋਈ ਆ। ਇੱਥੇ ਧਿਆਨ ਦੇਣ ਵਾਲੀ ਗੱਲ ਆ, ਬਰੋਂਦਿਆਂਕਾ ਇੱਕ ਸ਼ਹਿਰ ਦਾ ਨਾਮ ਹੈ ਜਿਹੜਾ ਕਿ ਯੂਕਰੇਨ ਵਿੱਚ ਪੈਂਦਾ ਹੈ। ਇੱਥੇ ਤੁਸੀਂ ਕੱਟ ਕੇ ਆਪਣਾ ਨਾਮ ਵੀ, ਆਪਣੇ ਪਿੰਡ ਦਾ ਨਾਮ ਵੀ ਪਾ ਸਕਦੇ, ਸ਼ਹਿਰ ਦਾ ਨਾਮ ਵੀ ਪਾ ਸਕਦੇ। ਇੱਥੇ ਉਹਨੇ ਲਿਖੀ ਹੋਈ ਅੱਗੇ ਜਾ ਕੇ una piccola città vicino a Kiev in Ucraina। ਮੈਂ ਫਿਰ ਤੋਂ ਯਾਦ ਕਰਾਦਾ, ਇਹ ਫਿਰ ਯੂਕਰੇਨ ਵਿੱਚ ਹੀ ਆਂਦੀ ਇੱਕ ਸਿਟੀ। ਸੋ ਜ਼ਿਆਦਾ ਪਜ਼ਲ ਨਹੀਂ ਹੋਣਾ। ਸੋ ਇੱਥੇ ਉਹਨੇ ਲਿਖਿਆ ਹੋਇਆ una piccola città vicino a Kiev, ਮਤਲਬ ਕਿ ਇੱਕ ਛੋਟਾ ਜਿਹਾ ਸ਼ਹਿਰ ਆ ਕੀਵ ਦੇ ਨੇੜੇ ਤੇੜੇ। ਠੀਕ ਹੈ ਜੀ, ਯੂਕਰੇਨ ਚ। ਸੋ ਜੀ ਅੱਗੇ ਵੱਧਦੇ ਹਾਂ। Il 23 settembre 1972। ਇੱਥੇ ਧਿਆਨ ਦੇਣ ਵਾਲੀ ਗੱਲ ਹੈ, 1972 ਲਿਖਿਆ ਹੈ। ਇਹਨੂੰ ਬੋਲਣ ਵਿੱਚ ਸਾਡੇ ਪੰਜਾਬੀ ਬਹੁਤ ਸਾਰੀ ਮਿਸਟੇਕ ਕਰਦੇ ਨੇ, ਧਿਆਨ ਦਿਓ। 1972। ਤੁਹਾਡੀ ਜੇਕਰ ਡੇਟ ਆਫ ਬਰਥ 84 ਦੀ ਆ, 1984। 1900 ਉਗਵਾਲੇ ਰਹੇਗਾ, ਸੇਮ ਰਹੇਗਾ। ਉਸ ਤੋਂ ਬਾਅਦ ਜਿਹੜਾ ਪਿੱਛੇ ਤੁਹਾਡਾ ਹੈ 72 74 ਜੋ ਵੀ, ਤੁਸੀਂ ਬਦਲ ਕੇ ਲਗਾ ਸਕਦੇ ਹੋ। ਸੋ ਜੀ ਇੱਥੇ ਉਹ ਆਪਣੇ ਜਨਮ ਦੀ ਗੱਲ ਕਰਦੀ ਵੀ, ਜਿਹੜਾ ਕਿ 23 ਸਤੰਬਰ 1972 ਨੂੰ ਹੋਇਆ ਸੀ। ਵੱਧਦੇ ਅੱਗੇ। Ha 36 anni ed è in Italia da 3 mesi। ਮਤਲਬ ਕਿ ਉਹ 36 ਸਾਲ ਦੀ ਆ ਤੇ ਇਟਲੀ 'ਚ 3 ਮਹੀਨਿਆਂ ਤੋਂ ਰਹਿ ਰਹੀ ਆ। ਠੀਕ ਹੈ ਜੀ। Olga è in Italia da sola, la sua famiglia è in Ucraina। ਓਲਗਾ ਇਟਲੀ ਵਿੱਚ ਇਕੱਲੀ ਆ। ਸੋ ਲਾ ਲਿਖਿਆ, ਧਿਆਨ ਦਿਓ, ਸੋ ਲਾ, ਕਿਉਂਕਿ ਉਹ ਇੱਕ ਫੀਮੇਲ ਹੈ, ਇਸ ਕਰਕੇ ਸੋ ਲਾ ਲਿਖਿਆ। ਲਾ ਸੂਆ ਫੈਮਿਲੀਆ ਐ ਇਨ ਉਕਰਾਈਨਾ, ਵੀ ਉਹਦੀ ਜਿਹੜੀ ਫੈਮਿਲੀ ਹੈ ਉਹ ਯੂਕਰੇਨ ਵਿੱਚ ਆ, ਇਟਲੀ ਵਿੱਚ ਉਹ ਇਕੱਲੀ ਰਹਿ ਰਹੀ ਹੈ। ਅੱਗੇ ਵਧਦੇ ਹਾਂ। Il padre si chiama Ivan, la madre si chiama Alina। ਉਹਦੇ ਡੈਡੀ ਜੀ ਦਾ ਨਾਮ ਹੈ ਇਵਾਨ ਤੇ ਉਹਦੀ ਮਾਤਾ ਜੀ ਦਾ ਨਾਮ ਅਲੀਨਾ ਹੈ। ਸੋ ਜੀ ਇੱਥੇ ਤੁਹਾਨੂੰ ਸਮਝਾ ਦਵਾਂ ਕਿ ਪਾਦਰੇ ਕਹਿੰਦੇ ਆ ਪਿਤਾ ਸ਼੍ਰੀ ਨੂੰ ਤੇ ਮਾਦਰੇ ਕਹਿੰਦੇ ਆ ਮਾਤਾ ਸ਼੍ਰੀ ਨੂੰ। ਠੀਕ ਹੈ ਜੀ। ਸਿਕਿਆਮਾ ਮਤਲਬ ਉਹਦਾ ਨਾਮ। ਠੀਕ ਹੈ ਜੀ। ਪਾਦਰੇ ਸਿਕਿਆਮਾ, ਮਾਦਰੇ ਸਿਕਿਆਮਾ, ਵੀ ਉਹਨੂੰ ਬੁਲਾਇਆ ਜਾ ਰਿਹਾ, ਕਿਸ ਤਰੀਕੇ ਨਾਲ ਬੁਲਾਇਆ ਜਾਂਦਾ, ਕੀ ਨਾਮ ਹੈ ਉਹਨਾਂ ਦਾ। ਠੀਕ ਹੈ ਜੀ। Ha un fratello e una sorella, ਮਤਲਬ ਕਿ ਉਹਦਾ ਇੱਕ ਭਰਾ ਵਾ ਤੇ ਇੱਕ ਉਹਦੀ ਭੈਣ ਆ। ਫਰਾਤੈਲੋ ਮਤਲਬ ਭਰਾ, ਸੋਰੈਲਾ ਮਤਲਬ ਭੈਣ। ਠੀਕ ਹੈ ਜੀ। Ha un fratello e una sorella ਮਤਲਬ ਕਿ ਉਹਦੇ ਕੋਲ ਇੱਕ ਭਰਾ ਵਾ ਤੇ ਇੱਕ ਭੈਣ ਆ। Il fratello si chiama Yuri e la sorella si chiama Natasha। ਜਿਹੜਾ ਉਹਦਾ ਭਰਾ ਹੈ, ਭਰਾ ਦਾ ਨਾਮ ਯੂਰੀ ਆ ਤੇ ਭੈਣ ਦਾ ਨਾਮ ਨਤਾਸ਼ਾ ਹੈ। ਇੱਥੇ ਸੇਮ ਉਵੇਂ ਹੀ ਹੈ, ਜਿਵੇਂ ਉੱਤੇ ਮੰਮੀ ਡੈਡੀ ਜੀ ਦਾ ਨਾਮ ਦੱਸਿਆ ਸੀ, ਉਵੇਂ ਨੀਚੇ ਭੈਣ ਭਰਾਵਾਂ ਦਾ ਨਾਮ ਦੱਸਿਆ, ਸਭ ਸੇਮ ਆ। ਅੱਗੇ ਵਧਦੇ ਹਾਂ। Yuri è sposato, sua moglie si chiama Hanna। ਯੂਰੀ ਵਿਆਹਿਆ ਹੋਇਆ ਹੈ, ਸਪੋਜ਼ਾਤੋ ਵਿਆਹਿਆ ਹੋਇਆ ਹੈ। ਸੂਆ ਮੋਲੀਏ ਸੀ chiama ਆਨਾ, ਉਹਦੀ ਵੋਟੀ ਦਾ ਨਾਮ ਆਨਾ ਹੈ। ਇੱਥੇ ਜੀ ਸਪੋਜ਼ਾਤੋ ਆਉਂਦਾ ਵਾ ਕਿਉਂਕਿ ਮੁੰਡੇ ਦੀ ਆਪਾਂ ਗੱਲ ਕਰ ਰਹੇ ਸੀ, ਇਸ ਸਪੋਜ਼ਾਤੋ ਆਉਂਦਾ ਵਾ। ਜੇ ਇੱਥੇ ਕੁੜੀ ਦੀ ਗੱਲ ਕਰਦੇ ਹੁੰਦੇ ਫਿਰ ਉੱਥੇ ਸਪੋਜ਼ਾਤਾ ਆਉਣਾ ਸੀ। ਇਹ ਮੇਲ ਫੀਮੇਲ ਦੇ ਪਿੱਛੇ ਜੋ ਜੋ ਅੱਖਰ ਆਉਂਦੇ ਨੇ, ਥੋੜਾ ਧਿਆਨ ਦਿਆ ਕਰੋ। ਵਧਦੇ ਅੱਗੇ। Loro hanno un figlio di nome Rudy। ਉਹਨਾਂ ਦਾ ਇੱਕ ਮੁੰਡਾ ਹੈ, ਲੋਰੋ ਆਨੋ। ਠੀਕ ਹੈ, ਉਹਨਾਂ ਦਾ ਇੱਕ ਮੁੰਡਾ ਹੈ, ਫਿਲੀਓ ਮੁੰਡਾ ਹੈ, ਫਿਲਿਆ ਹੁੰਦਾ ਤੇ ਕੁੜੀ ਹੁੰਦਾ। ਠੀਕ ਹੈ ਜੀ। ਉਹਨਾਂ ਦਾ ਇੱਕ ਮੁੰਡਾ ਹੈ ਜਿਹਦਾ ਨਾਮ ਰੂਦੀ ਆ। ਅਜੀਬ ਨਾਮ ਨੇ, ਨਾਮਾਂ ਤੇ ਨਾ ਜਾਇਓ। ਅੱਗੇ ਵਧਦੇ ਹਾਂ। La sorella Natasha è vedova, il marito è morto। ਹੁਣ ਇੱਥੇ ਲਾ ਸੋਰੈਲਾ ਨਤਾਸ਼ਾ, ਜਿਹੜੀ ਉਹਦੀ ਭੈਣ ਹੈ, ਓਲਗਾ ਦੀ ਜਿਹੜੀ ਭੈਣ ਹੈ, ਉਹ ਵੇਦੋਵਾ ਹੈ। ਵੇਦੋਵਾ ਮਤਲਬ ਹੁੰਦਾ ਹੈ ਵਿਧਵਾ, ਜਿਨ੍ਹਾਂ ਦਾ ਪਤੀ ਮਰ ਗਿਆ ਹੋਵੇ। ਤੇ ਅੱਗੇ ਲਿਖਿਆ ਵੀ ਹੋਇਆ ਇਲ ਮਾਰੀਤੋ ਐ ਮੋਰਤੋ, ਜਿਹੜਾ ਉਹਦਾ ਪ੍ਰਾਹੁਣਾ ਸੀ ਉਹ ਮਰ ਚੁੱਕਾ ਹੈ। È morto ਦਾ ਮਤਲਬ ਹੁੰਦਾ ਵਾ ਕਿ ਮਰ ਗਿਆ ਵਾ। ਠੀਕ ਹੈ ਜੀ। Natasha ha 2 figli piccoli, un maschio e una femmina। ਨਤਾਸ਼ਾ ਦੇ 2 ਛੋਟੇ ਬੱਚੇ ਨੇ। ਫਿਲੀ ਪਿਕੋਲੀ ਮਤਲਬ 2 ਛੋਟੇ ਬੱਚੇ ਨੇ। ਦੂਏ ਫਿਲੀ ਪਿਕੋਲੀ ਮਤਲਬ 2 ਛੋਟੇ ਬੱਚੇ ਨੇ। un maschio e una femmina, ਇੱਕ ਮੇਲ ਆ ਤੇ ਇੱਕ ਫੀਮੇਲ ਆ। ਸੋ ਜਿੱਥੇ ਉਹਨੇ ਫੀਲੀ ਯੂਜ਼ ਕੀਤਾ ਵਾ, ਇਸ ਕਰਕੇ ਨਾ ਜ਼ਿਆਦਾ ਹੋ ਗਏ। ਜੇ ਇੱਕ ਹੁੰਦਾ ਫਿਰ ਉਹਨੇ ਫੀਲੀਓ ਯੂਜ਼ ਕਰਨਾ ਸੀ। ਠੀਕ ਹੈ ਜੀ। Il bambino Andrei ha 9 anni, la bambina Irana ha 5 anni। ਨਤਾਸ਼ਾ ਜਿਹੜੀ ਕਿ ਓਲਗਾ ਦੀ ਭੈਣ ਹੈ, ਉਹਦਾ ਇੱਕ ਮੁੰਡਾ ਜਿਹਦਾ ਨਾਮ ਅੰਦਰੇਈ ਆ
ਤੇ ਆ 9 anni ਤੇ ਉਹ 9 ਸਾਲ ਦਾ ਹੈ। ਲਾ ਬੰਬੀਨਾ ਇਰੀਨਾ, ਜਿਹੜੀ ਬੱਚੀ ਆ ਉਹਦਾ ਨਾਮ ਇਰੀਨਾ ਹੈ ਤੇ ਉਹ 5 ਸਾਲ ਦੀ ਆ। ਆ 5 anni, ਉਹ 5 ਸਾਲ ਦੀ ਆ। Andrei e Irina stanno molto bene con la zia Olga. ਅੰਦਰੇਈ ਤੇ ਇਰੀਨਾ ਦੋਨੋਂ ਬਹੁਤ ਵਧੀਆ ਤਰੀਕੇ ਨਾਲ ਰਹਿੰਦੇ ਨੇ ਆਪਣੀ ਜ਼ੀਆ ਓਲਗਾ ਕੋਲ। ਆਪਣੀ ਇੱਥੇ ਧਿਆਨ ਦੇਣ ਵਾਲੀ ਗੱਲ ਆ, ਜਿਹੜਾ ਵੀ ਚਾਚਾ ਤਾਇਆ ਮਾਮਾ ਫੁੱਫੜ ਮਾਸੜ ਜੋ ਵੀ ਹੋਏਗਾ ਮੇਲ ਉਹ ਜ਼ੀਓ ਹੋਏਗਾ ਤੇ ਜਿਹੜੀ ਵੀ ਉਹਦੀ ਫੀਮੇਲ ਹੋਏਗੀ ਉਹ ਜ਼ੀਆ ਹੋਏਗੀ। ਮਤਲਬ ਭੂਆ ਚਾਚੀ ਤਾਈ ਜੋ ਵੀ ਅੱਗੇ ਆਉਂਦਾ ਪਿਆ ਸਾਰੇ ਜ਼ੀਆ ਹੋਣਗੇ। ਮੇਲ ਵਿੱਚ ਜ਼ੀਓ ਤੇ ਫੀਮੇਲ ਵਿੱਚ ਜ਼ੀਆ। ਵਧਿਆ ਅੱਗੇ। ਇੱਥੇ ਆ ਜਾਂਦੀ ਆ ਇੱਕ esercizio. ਸੋ ਜੀ ਹੁਣ ਓਲਗਾ ਭੈਣ ਜੀ ਸਾਡੇ ਤੋਂ ਕੁਝ ਸਵਾਲ ਪੁੱਛਦੇ ਪਏ ਨੇ, ਸਾਡੇ ਬਾਰੇ ਪੁੱਛਦੇ ਪਏ ਨੇ, ਸਾਡੇ ਬਾਰੇ ਇਨਫੋਰਮੇਸ਼ਨ ਲੈਣਾ ਚਾਹੁੰਦੇ ਨੇ ਥੋੜੀ ਜੀ। ਹੁਣ ਇੱਥੇ ਕਹਿੰਦੇ ਪਏ ਨੇ ਇਹ ਤੂੰ ਦੋਵੇਂ ਸਹੀ ਨਾਤੋ / ਨਾਤਾ, ਕੁੜੀਆਂ ਬਦਲੇ ਨਾਤਾ, ਮੁੰਡਿਆਂ ਬਦਲੇ ਨਾਤੋ। ਧਿਆਨ ਦਿਆ ਕਰੋ ਛੋਟੀ ਛੋਟੀ ਗੱਲ ਤੇ। ਸੋਨੋ ਨਾਤੋ ਆ, ਹੁਣ ਜਿੱਥੇ ਲਿਖਿਆ ਸੋਨੋ ਨਾਤੋ ਆ, ਹੁਣ ਇੱਥੇ ਥੋੜਾ ਧਿਆਨ ਦਿਓ ਕਿਉਂਕਿ ਸਾਡੇ ਪੰਜਾਬੀ ਭੈਣ ਭਰਾ ਜਦੋਂ ਵੀ ਕੋਈ ਫਾਰਮ ਭਰਨ ਲੱਗਦੇ ਨੇ, ਕੋਈ ਵੀ ਮੋਦਲੋ ਭਰਨ ਲੱਗਦੇ ਨੇ ਤੇ ਹਮੇਸ਼ਾ ਇੱਥੇ ਗਲਤੀ ਕਰਦੇ ਨੇ, ਜ਼ਿਆਦਾਤਰ ਕਰਦੇ ਨੇ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ ਪਿਆ। ਸੋ ਧਿਆਨ ਦਿਓ, ਜਿੱਥੇ ਲਿਖਿਆ ਹੋਵੇ ਨਾਤੋ ਆ ਉੱਥੇ ਆਪਣੇ ਪਿੰਡ ਦਾ ਨਾਮ ਪਾਣਾ ਹੁੰਦਾ। ਜਿਵੇਂ ਕਿ ਫਰਜ਼ ਕਰੋ ਮੇਰਾ ਜਨਮ ਕਰੇਮਾ ਵਿੱਚ ਹੋਇਆ, ਸੋ ਮੈਂ ਇੱਥੇ ਲਿਖਾਂਗਾ ਨਾਤੋ ਆ ਕਰੇਮਾ। ਸੋ ਅੱਗੇ ਕੀ ਲਿਖਿਆ ਸੋਨੋ ਨਾਤੋ ਇਨ, ਇਨ ਦਾ ਕੀ ਮਤਲਬ ਹੈ? ਇਨ ਕਿੱਥੇ ਵਰਤੇ ਜਾਏਗਾ? ਇਨ ਵਰਤੇ ਜਾਂਦਾ ਆਪਣੀ ਕੰਟਰੀ ਨੂੰ ਰਿਪਰੈਜ਼ੈਂਟ ਕਰਨ ਵਿੱਚ। ਜਿਵੇਂ ਸੋਨੋ ਨਾਤੋ ਆ ਕਰੇਮਾ ਤੇ ਨੀਚੇ ਆਏਗਾ ਸੋਨੋ ਨਾਤੋ ਇਨ ਇਟਾਲੀਆ। ਧਿਆਨ ਦਿਓ ਆ ਤੇ ਆਏਗਾ ਆਪਣਾ ਪਿੰਡ ਦਾ ਨਾਮ, ਇਨ ਤੇ ਆਏਗਾ ਆਪਣੇ ਦੇਸ਼ ਦਾ ਨਾਮ। ਉਸ ਤੋਂ ਬਾਅਦ ਨੀਚੇ ਦੇਖੋ ਧਿਆਨ ਨਾਲ ਇਲ ਲਿਖਿਆ ਇੱਥੇ। ਇਲ ਇੱਥੇ ਆਪਾਂ ਆਪਣੀ ਡੇਟ ਪਾਣੀ ਹੁੰਦੀ, ਡੇਟ ਆਫ ਬਰਥ ਕਿੰਨੀ ਹੈ। ਜਿੱਦਾਂ ਕਿ ਮੇਰੀ ਡੇਟ ਆਫ ਬਰਥ ਆ 21/1/1995। ਸੋ ਧਿਆਨ ਦਿਆ ਕਰੋ ਜਿੱਥੇ ਵੀ ਆਪਣਾ ਆ ਜਾਏ ਉੱਥੇ ਆਪਣੇ ਪਿੰਡ ਦਾ ਨਾਮ ਪਾਣਾ, ਇਨ ਆ ਜਾਏ ਆਪਣੇ ਦੇਸ਼ ਦਾ ਨਾਮ ਪਾਣਾ ਤੇ ਇਲ ਆ ਜਾਏ ਤੇ ਆਪਣੀ ਡੇਟ ਆਫ ਬਰਥ ਪਾਣੀ ਆ। ਹਮੇਸ਼ਾ ਆਪਣੀ ਗਲਤੀ ਕਰਦੇ ਨੇ ਪੰਜਾਬੀ ਭੈਣ ਭਰਾ ਕਿ ਉਹ ਡੇਟ ਆਫ ਬਰਥ ਨੂੰ ਉੱਤੇ ਕਰ ਦਿੰਦੇ ਨੇ ਤੇ ਪਿੰਡ ਦਾ ਨਾਮ ਨੂੰ ਨੀਚੇ ਕਰ ਦਿੰਦੇ ਨੇ। ਇਲ ਤੇ ਪਾ ਦਿੰਦੇ ਨੇ ਪਿੰਡ ਦਾ ਨਾਮ ਤੇ ਆ ਚ ਪਾ ਦਿੰਦੇ ਨੇ ਆਪਣੇ ਦੇਸ਼ ਦਾ ਨਾਮ ਜਾਂ ਆਪਣੀ ਸਿਟੀ ਦਾ ਨਾਮ। ਸੋ ਜੀ ਇੱਥੇ ਅਸੀਂ ਆਪਣੀ esercizio ਕਰ ਦਿੱਤੀ ਕੰਪਲੀਟ, ਜੇ ਤੁਸੀਂ ਦੇਖ ਸਕਦੇ ਹੋ ਸਕਰੀਨ ਉੱਤੇ। ਇੱਥੇ ਅਸੀਂ ਭਰਿਆ ਵਾ e tu dove sei nato? Sono nato a Crema, sono nato in Italia. Quando sei nato? Sono nato il 21 gennaio 1995. Hai fratelli o sorelle? ਮਤਲਬ ਕਿ ਤੁਹਾਡੇ ਭੈਣ ਜਾਂ ਭਰਾ ਹੈਗੇ ਨੇ। ਤੇ ਇੱਥੇ ਜੇ ਆਪਣੇ ਕੋਲ ਹੈਗੇ ਆ ਫਿਰ ਆਪਾਂ ਭਰਾਂਗੇ o un fratello ਜਾਂ una sorella ਜਾਂ due fratelli। ਜੇ ਆਪਣੇ ਕੋਲ ਨਹੀਂ ਹੈਗੇ ਭੈਣ ਭਰਾ ਫਿਰ ਆਪਾਂ ਥੱਲੇ ਜਾ ਕੇ ਭਰਾਂਗੇ non ho fratelli o sorelle, ਮਤਲਬ ਕਿ ਮੇਰੇ ਭੈਣ ਭਰਾ ਨਹੀਂ ਹੈਗੇ ਆ। ਉਮੀਦ ਕਰਦਾ ਤੁਹਾਨੂੰ esercizio ਸਮਝ ਲੱਗ ਗਈ ਹੋਣੀ ਆ। ਸੋ ਜੀ ਵੱਧਦੇ ਅੱਗੇ। ਇੱਥੇ ਆ ਜਾਂਦੀ ਆਪਣੀ esercizio completa il dialogo seguendo il testo di Olga। ਮਤਲਬ ਕਿ ਆਪਾਂ ਇਹ ਡਾਇਲੋਗ ਕੰਪਲੀਟ ਕਰਨਾ ਵਾ ਓਲਗਾ ਵਾਲੀ ਇਨਫੋਰਮੇਸ਼ਨ ਨਾਲ। ਠੀਕ ਹੈ ਜੀ। ਮਤਲਬ ਕਿ ਜੋ ਓਲਗਾ ਨੇ ਆਪਾਂ ਨੂੰ ਉੱਤੇ ਦੱਸਿਆ ਸੀ, ਉਹਦੀ ਫੈਮਿਲੀ 'ਚ ਕਿੰਨੇ ਬੰਦੇ ਸੀ, ਕੌਣ ਸੀ, ਕਿੱਦਾਂ ਸੀ, ਉਹਦੇ ਬਾਰੇ ਆਪਾਂ ਸਾਰਾ ਨੀਚੋਂ ਭਰਾਂਗੇ। ਤੇ ਇੱਕ ਹੋਰ ਗੱਲ ਤੁਹਾਡੇ ਅੱਗੇ ਰਿਕੁਐਸਟ ਹੈ, ਜਦੋਂ ਵੀ ਅਸੀਂ ਤੁਹਾਡੇ ਸਾਹਮਣੇ ਕੋਈ esercizio ਦਿੰਦੇ ਆ ਪਲੀਜ਼ ਉਹਨੂੰ ਕਮੈਂਟਾਂ ਵਿੱਚ ਟਰਾਈ ਜ਼ਰੂਰ ਕਰਿਆ ਕਰੋ ਕਿਉਂਕਿ ਜਿੰਨਾ ਲਿਖੋਗੇ ਉਨਾ ਸਿੱਖੋਗੇ। ਵਾਹ ਭਾਜੀ ਡਾਇਲੋਗ ਬਣ ਗਏ ਤਾਂ। ਅੱਜ ਜਿੰਨਾ ਲਿਖੋਗੇ ਉਨਾ ਸਿੱਖੋਗੇ। ਵਾਹ। ਸੋ ਕਾਪੀ ਪੈਨ ਤੇ ਵੀ ਜ਼ਰੂਰ ਲਿਖੋ ਤੇ ਕਮੈਂਟਾਂ 'ਚ ਵੀ ਲਿਖ ਕੇ ਸਾਨੂੰ ਜ਼ਰੂਰ ਦੱਸਿਆ ਕਰੋ ਤਾਂ ਜੋ ਸਾਨੂੰ ਵੀ ਪਤਾ ਲੱਗ ਸਕੇ ਵੀ ਤੁਸੀਂ ਕਿੰਨੇ ਪਾਣੀ 'ਚ ਹੋ। ਸੋ ਜੀ ਵਧਦੇ ਹਾਂ। ਇੱਥੇ ਜੀ ਆ ਗਿਆ ਲਿਪਿੰਗ ਤੇ ਓਲਗਾ। ਹੁਣ ਲਿਪਿੰਗ ਤੇ ਓਲਗਾ ਦੀ ਗੱਲ ਹੋਣ ਦੀ ਆਪਸ ਵਿੱਚ ਗੱਲਾਂ ਕਰਨ ਦੇ ਨੇ। ਸੋ ਜੀ ਲਿਪਿੰਗ ਪੁੱਛਦਾ ਵਾ dove sei nata ਓਲਗਾ, ਮਤਲਬ ਕਿ ਤੂੰ ਕਿੱਥੇ ਪੈਦਾ ਹੋਈ ਆ ਓਲਗਾ। ਤੇ ਅੱਗੇ ਓਲਗਾ ਜਵਾਬ ਦਿੰਦੀ ਆ sono nata a Brondianka in Ucraina। ਉੱਤੇ ਜਾ ਕੇ ਤੁਸੀਂ ਦੇਖ ਸਕਦੇ ਹੋ ਇੱਥੇ ਦਿੱਤਾ ਹੋਇਆ è nata a Brondianka in Ucraina। ਠੀਕ ਹੈ ਜੀ, ਸੇਮ ਇੱਦਾਂ ਹੀ ਨੀਚੇ ਭਰਨਾ ਆਪਾਂ, ਪਰ ਜ਼ਿਆਦਾ ਨਕਲ ਨਹੀਂ ਕਰਨੀ, ਆਪਣੇ ਹਿਸਾਬ ਨਾਲ ਆਪਣੇ ਦਿਮਾਗ ਨਾਲ ਜਵਾਬ ਭਰਨੇ ਨੇ। ਸੋ ਜੀ ਅਸੀਂ ਫਿਲ ਕਰਤਾ, ਵੱਧਦੇ ਹਾਂ ਅਗਲੇ ਸਵਾਲ ਤੇ। quando sei nata ਮਤਲਬ ਕਿ ਕਦੋਂ ਪੈਦਾ ਹੋਈਆਂ। ਹੁਣ ਜੀ ਓਲਗਾ ਕਹਿੰਦੀ ਹੈ sono nata il 23 settembre। ਅੱਗੋਂ ਲਿਪਿੰਗ ਪੁੱਛਦਾ ਵਾ come si chiama tuo padre, ਤੇ ਅੱਗੋਂ ਓਲਗਾ ਜਵਾਬ ਦਿੰਦੀ ਆ mio padre si chiama Ivan। ਲਿਪਿੰਗ ਨੇ ਪੁੱਛਿਆ ਸੀ come si chiama tuo padre ਮਤਲਬ ਕਿ ਤੇਰੇ ਡੈਡੀ ਦਾ ਨਾਮ ਕੀ ਆ, ਤੇ ਅੱਗੋਂ ਓਲਗਾ ਨੇ ਜਵਾਬ ਦਿੱਤਾ mio padre ਮਤਲਬ ਕਿ ਮੇਰੇ ਡੈਡੀ ਦਾ ਨਾਮ ਹੈਗਾ ਈਵਨ। ਠੀਕ ਹੈ ਜੀ। ਅੱਗੋਂ ਫਿਰ ਲਿਪਿੰਗ ਪੁੱਛਦਾ ਵਾ hai fratelli o sorelle ਮਤਲਬ ਤੇਰੇ ਭੈਣ ਭਰਾ ਹੈਗੇ ਆ, ਤੇ ਅੱਗੋਂ ਓਲਗਾ ਜਵਾਬ ਦਿੰਦੀ ਆ ho una sorella e un fratello। ਇੱਥੇ ਧਿਆਨ ਦਿਓ ਇਹਨਾਂ ਨੇ ਪੁੱਠਾ ਕਰਤਾ, ਜਦੋਂ ਆਪਾਂ ਨੂੰ ਉੱਤੇ ਵਿਖਾਇਆ ਸੀ, ਜਦੋਂ ਆਪਾਂ ਨੂੰ ਇੰਟਰੋਡਕਸ਼ਨ ਦਿੰਦੇ ਪਏ ਸੀ ਓਲਗਾ ਦਾ, ਉਦੋਂ ਇਹਨਾਂ ਨੇ ਕੁਝ ਹੋਰ ਦਿੱਤਾ ਸੀ। ਉਹਨਾਂ ਨੇ ਲਿਖਿਆ ਸੀ un fratello e una sorella। ਇਸ ਵਾਰ ਇਹਨਾਂ ਨੇ ਲਿਖਤਾ ਹੈ una sorella ਤੇ un fratello। ਠੀਕ ਹੈ ਜੀ, ਉਲਟਾ ਕਰਤਾ ਇਹਨੂੰ ਥੋੜਾ ਜਿਹਾ, ਪਰ ਧਿਆਨ ਦੇਣਾ ਅੱਗੇ ਕੀ ਸੀ ਤੇ ਪਿੱਛੇ ਕੀ ਆਇਆ। una sorella ਹੋਏਗਾ ਤੇ un fratello ਹੋਏਗਾ। ਉਹ una sorella ਵੀ ਮੇਰੇ ਕੋਲ ਇੱਕ ਭੈਣ ਹੈ, ਇਹ un fratello ਤੇ ਮੇਰਾ ਇੱਕ ਭਰਾ ਹੈ। ਵੱਧਦੇ ਅੱਗੇ। ਸੋ ਜੀ ਅੱਗੇ ਲਿਪਿੰਗ ਪੁੱਛਦਾ ਵਾ loro sono sposati ਮਤਲਬ ਕਿ ਉਹ ਵਿਆਹੇ ਹੋਏ ਹੋ ਆ। ਤੇ ਅੱਗੋਂ ਓਲਗਾ ਕਹਿੰਦੀ ਆ ਯੂਰੀ
è sposato मतलब कि यूरी ਦਾ ਵਿਆਹ ਹੋਇਆ ਹੋਇਆ ਹੈ e Natasha è vedova ਵੀ ਉਹ ਵਿਧਵਾ ਹੈ ਅੱਗੇ ਲੁਪਿੰਗ ਪੁੱਛਦਾ ਵਾ hanno figli ਮਤਲਬ ਕਿ ਉਹਦੇ ਬੱਚੇ ਹੈਗੇ ਨੇ ਅੱਗੋਂ olga ਕਹਿੰਦੀ ਆ sì Natasha ha due figli e Yuri ha un figlio ਮਤਲਬ ਕਿ ਨਤਾਸ਼ਾ ਕੋਲ 2 ਜਵਾਕ ਨੇ ਤੇ ਯੂਰੀ ਕੋਲ 1 ਜਵਾਕ ਆ ਸੋ ਜੀ ਇੱਥੇ ਹੁੰਦਾ ਆਪਣਾ ਇਹਦਾ ਚੀਜ਼ ਤੋਂ ਖਤਮ ਸੋ ਜੀ ਵੀਰੂ ਭਾਜੀ ਤੁਹਾਨੂੰ ਹੁਣ ਇੱਕ ਸਵਾਲ ਪੁੱਛਣਗੇ ਜੋ ਤੁਸੀਂ ਕਮੈਂਟਾਂ 'ਚ ਟਰਾਈ ਕਰੋਗੇ ਕਰਨ ਦੀ ਸੋ ਜੀ ਕਮੈਂਟਾਂ ਵਿੱਚ ਮੈਨੂੰ ਜਵਾਬ ਦੀ ਉਡੀਕ ਰਹੇਗੀ ਤੁਹਾਡੇ ਮੈਂ ਜੋ ਕਮੈਂਟ ਆਪ ਚੈੱਕ ਕਰਾਂਗਾ ਮੇਰਾ ਸਵਾਲ ਹੈ quando sei nata ਜਾਂ nato ਇਹਦਾ ਜਵਾਬ ਮੈਨੂੰ ਆਪਣੇ ਕਮੈਂਟਾਂ ਵਿੱਚ ਜਿਹੜੇ ਅੱਜ ਦੀ ਇਹ ਵੀਡੀਓ ਇਹਦੇ ਕਮੈਂਟਾਂ ਵਿੱਚ ਮੈਨੂੰ ਜ਼ਰੂਰ ਦਿਓ ਮੈਨੂੰ ਖੁਸ਼ੀ ਹੋਏਗੀ ਤੁਹਾਡੇ ਕਮੈਂਟ ਵੇਖ ਕੇ ਸੋ ਜਿਹੜਾ ਵੀ ਜਵਾਬ ਤੁਸੀਂ ਕਮੈਂਟਾਂ ਵਿੱਚ ਲਿਖੋਗੇ ਉਹ ਜਵਾਬ ਮੈਨੂੰ ਇਟਾਲੀਅਨ 'ਚ ਲਿਖ ਕੇ ਦਿਓ ਕਿਉਂਕਿ ਇਟਾਲੀਅਨ ਲਿਖੋਗੇ ਤਾਂ ਹੀ ਸਿੱਖੋਗੇ ਸੋ ਚਲੋ ਚੰਗਾ ਜੀ ਐਸੇ ਆਪਣਾ ਅੱਜ ਦਾ ਐਪੀਸੋਡ ਸੋ ci vediamo nel prossimo episodio मतलब कि मिलेंगे अपन नेक्स्ट एपिसोड में तब तक लिए रब रखा